को सब्सक्राइब करो, वो जो लाल वाला बटन है उस पर फूट फेंक के मारो या फिर मोमबत्ती, मुझे नहीं पता, बस क्लिक हो जाए। अस्सलाम वालेकुम। क्या हाल है साहब जी? ठीक हो? सूट सीओ तो फुल तबाही दा बेहतरीन जिहा करके। तुम्हारे घर भाई नाप नहीं किधर चाहिए भाई? किधर को मिल जाएगा? जदवा को बाद में मिल जाएगा। ते परसों मिल जाएगा? मिल जाएगा। अर्जेंट चाहिए? अर्जेंट चाहिए। मिल जाएगा। बेटे ओ बेटे मौज कर दी, हाँ मौज कर दी वाह बेटे वाह, अरे वाह शेर। ध्यान नाप लेंगे तो समझ करके, ठीक है ना? फिर ना कि उस्ताद जी मेरी बेइज्जती करते। देखा आपने लापरवाही का नतीजा है। हो गया? दोबारा दो भाई। की होया है? तो भाई रिलैक्स हो गो क्लोबो तुसी कि ले तो लिया इस खत्म। की हो गई? बाय बाय टाटा गुड बाय गया। फिटिंग से काल सुन ला तो जी चलो यार पहले ਤੁਹਾਨੂੰ ਫਾਰ ਕਰ ਲਈ। सुन ला नहीं जनाब काल। ਨਹੀਂ ਪਹਿਲੇ ਤੁਹਾਨੂੰ ਫਾਰ ਕਰ ਲਈ ਸੀ। जल्दी करो जरा, जल्दी है मैनू। ਸਾਨੂੰ ਤਾਂ ਨਾਲ ਹੀ ਬਹੁਤੀ ਜਲਦੀ ਹੈ। चलो फिर जल्दी है। ਇੱਧਰ ਦੇਖੋ। ਧਿਆਨ ਨਾਲ ਲੈ ਪੂਰਾ ਜਿਹਾ ਕਰਕੇ। ਸਾਰੇ ਕਾਲ ਆਉਂਦੇ ਪਈ ਹੈ, ਮੈਂਟਲ ਦੇ ਕਾਲ ਆਉਂਦੇ ਹੋਣੇ। ਭਾਈ ਪਹਿਲਾਂ ਇਹਨੂੰ ਤਾਂ ਫਾਰ ਕਰ ਲਾ। की हो गया साथ गुस्सा ही करना पे? ਗੁੱਸਾ ਨਹੀਂ ਭਰਾਵਾ। क्या पीछे ही रही जाने आप कितना मारो हमको जिंदा मत छोड़ो सालो, हम कोई मंदिर का घंटा है कि कोई भी आके बजा जाता है। मरना है क्या भोसड़ी के? मरना तेरे को डर नहीं लगता? ਮਾਜੇ ਸਾਡੇ ਨਾਲ ਹੀ ਗਰੀਬੀ ਉੱਤੇ ਜਾ ਪਛਾਣ ਕਰ। थोड़ा मसला ही ਜਾਂਦਾ गैस जी हुई ਉਸਤਾਦ ਜੀ ਮਸਲਾ ਨਹੀਂ ਹੈ, ਅੱਲਾ ਦੇ ਬੰਦੇ बीमार हाँ दवाइयां खादियां ਐਡੀ ਵੀਆਈਪੀ ਅਸੀਂ ਦੁਕਾਨ ਬਣਾਈ ਹੈ, ਤੁਸੀਂ ਆਣ ਕੇ ਤੁਹਾਨੂੰ ਜ਼ਰਾ ਸਮਝਿਆ। माजरत की हो रहा की होना करना बेस्ट ਨਾ ਪੇ ਤਾਂ ਮੈਂ ਕੀ ਲਾਵਾਂ ਹੁਣ ਤੁਹਾਡਾ। कुछ नहीं ਹੁੰਦਾ साथ जी हो ਜਾਂਦਾ ਹੁਣ ਇੱਥੇ ਮਿਹਰਬਾਨੀ ਕਰਿਆ ਜੇ ਜ਼ਰਾ। चलो कोई ਪੈਂਟ ਪਜਾਮੇ ਦਾ ਭਾਈ ਦਾ ਸਵਾਲ ਨਾਪ ਲੈਣੇ। मालूम है तेरे बाप को मत सिखा चल। ਠੀਕ ਹੈ ਨਾ, ਚਲੋ ਪੱਟਾਂ ਸੇ ਜਾਣਾ ਨਾਪ ਲੈਣਾ। ਉਸਤਾਦ ਜੀ ਆਪੀ ਲੋ ਨਾ। अरे कहना क्या चाहते हो? यार की हो गई? ਉਸਤਾਦ ਜੀ ਦੇਖੋ ਕਿੰਨੇ ਗੰਦੇ ਕੰਮ ਕਰਦੇ ਨੇ ਭਾਈ। गजब बेइज्जती है। ਇਹਦਾ यार मैं थोक छोड़ छड़े इन्हां दे की हो गया? ਤਰੀਕਾਕਾਰ ਹੁੰਦਾ ਹੈ। ਮੈਂ ਹੁਣ ਦੋ ਵਾਰੀ ਜਿਹੜਾ ਕਿ ਨਾ ਤੇ ਨਾਲ ਮੈਂ ਵੇਚ ਚੁੱਕਿਆ। ਮੈਂ ਇਹਨਾਂ ਦੇ यार गैस हो जाती है बंदे निकल आंदे ने की करिए फिर वो ਤੁਸੀਂ ਬੋਲਦੇ ਹੋ ਕਸਟਮਰ ਦੇ ਨਾਲ ਇਸ ਤਰ੍ਹਾਂ ਨਹੀਂ ਕਰਿਆ। ਕਸਟਮਰ ਵੇਖੋ ਆਣ ਕੇ ਕੀ यार है ਸ਼ੀਸ਼ਾ कस्टमर ਤੁਹਾਡੀ ਦੁਕਾਨ 'ਚ ਲੱਗਾ, ਸਰਦੀਆਂ ਦੇ ਦਿਨ ਨੇ, ਬਦਬੂ ਅੰਦਰ ਜਾਣੀ ਕੋਈ ਨਹੀਂ ਹੈ। ਚੱਲ ਯਾਰ ਕੋਈ ਗੱਲ ਨਹੀਂ। इन्नी गल है देखो की हो गया? बहुत तेज हो रहा है। मैं तबीयत खराब हुई तो मैं खाधी ये दवाई तो उसकी वजह तो गैस जी हो गई है, पता नहीं की मसला है। मैं दवाई खान दिया कोई नहीं। ਚਲੋ ਯਾਰ ਸਿੱਧੇ ਹੋ ਗਏ ਫਲੋਵੋ। ਹੁਣ ਮਿਹਰਬਾਨੀ ਕਰਿਆ ਜਰਾ ਘੁੱਟ ਲਿਆ ਇਹ। चलो सही ਜਰਾ ਘੁੱਟ ਲਿਆ ਜੀ ਹੁਣ। ठीक हो गया। ਫਿਟਿੰਗ ਤੇ ਸੀ ਨਾ ਇਹ ਸੂਟ? हाँ जी फुल आ जी वाह निकलती है कितों भी ना निकले। नचिया हो गया यार सी हो गया जी। ਅੱਲਾ ਦੇ ਬੰਦੇ ਆ ਫੋਨ ਤੋਂ ਫੋਨ ਮੈਨੂੰ ਕਰੀ ਜਾ ਰਿਹਾ ਕਸਟਮਰ। कोई नहीं टेंशन। ਅਸੀਂ ਕੋਈ ਲੜੀਆਂ ਨੇ ਬਾਹਰ ਯਾਰ ਉਸਤਾਦ ਵੇਖ। ਸਾਡਾ ਕਿੰਨਾ ਸਟਾਕ ਲੱਗਾ ਹੈ, ਤੂੰ ਮਜ਼ਾਕ ਸਮਝਿਆ ਹੈ?
ਨਹੀਂ ਸੀਨਾ ਤੁਸੀਂ ਸੂਟ ਅੱਲਾ ਦਿਆ ਬੰਦਾ ਤੂੰ ਆਪਣਾ ਕਿ ਨਾਮ ਕੋ ਮੇਦੇ ਦਾ ਇਲਾਜ ਕਰਾ ਕੇ ਆ ਤੂੰ ਯਾਰ ਖਾਨ गजब बेइज्जती है। ਖਾਂਦਿਆਂ ਦਵਾਈ ਕੀ ਕਰਾਂ ਦਵਾਈ ਖਾਂਦੇ ਆ ਮੈਂ ਤੂੰ ਚੰਗਾ ਬੰਦਾ ਯਾਰ ਤੂੰ ਆਪਣਾ ਮੂੰਹ ਵੇ ਆਪਣੀ ਪਰਸਨੈਲਿਟੀ ਵੇ ਤੂੰ ਪੈਂਟ ਸ਼ਰਟ ਪਾਈਏ ਮੈਂ ਜੋ ਕਿ ਤੂੰ ਫਟਾਫਟ ਆ ਗਿਆ ਅਤੇ ਆਣ ਕੇ ਅਸੀਂ ਕਿ ਲੈ ਲਈਏ ਨਾ ਸਾਡਾ ਵੀ ਦਿਲ ਖਰਾਬ ਹੋਣ ਲੱਗ ਗਿਆ ਨਹੀਂ ਸੁਣ ਕੇ ਸਰਦੀਆਂ ਦੇ ਦਿਨ ਸਾਨੂੰ ਜ਼ਾਪ ਆ गजब बेइज्जती है। ਪੱਦ ਭਲਾ ਪੈਂਟ ਸ਼ਰਟ ਦੇ ਅੱਲਾ ਦਿਆ ਬੰਦਾ ਕੋ ਮੇਦੇ ਦਾ ਇਲਾਜ ਕਰਾ ਕੇ ਆ ਤੂੰ ਚਲੋ ਕੋਈ ਨਹੀਂ, personality ਗੁੱਸਾ ਤੋਂ ਨਾ ਤੂੰ ਆਇਆ ਮੈਂ ਸਾਜੀ ਨੂੰ ਕਹੋ ਜਰਾ ਗੁੱਸਾ ਸਾਜੀ ਆਪੇ ਨਾਪ ਲੈ ਲਿਆ ਮੈਂ ਨਹੀਂ ਜੋ ਲੈਣਾ ਲੈ ਲੋ ਆਣ ਕੇ ਆਪੇ ਨਾਪ ਹੈਲੋ चल कोई गल नहीं अज ਆਪੇ ਲੈ ਲੋ ਨਾਪ ਮੈਂ ਨਹੀਂ ਜੋ ਲੈਣਾ ਹੋ ਗਲੋ ਉਹ ਆਪੇ ਨਾਪ ਲਗਾ 6 महीने हो गए तेरा वो घर रात भी आई उन्हें बच्चे याद नहीं ਬੱਚੇ ਨੂੰ ਜਾ ਤੇ ਪੱਦਾਂ ਨੇ ਵੀ ਖਾਣੀ ਜਾ ਤੁਸੀਂ ਅੱਜ ਤੁਸੀਂ ਹੈਰਾਨ ਵਾਲੀ ਗੱਲ ਸਾਰੇ ਬਿਸੀ ਕਰਨ ਦੇ ਆਪ ਲੈ ਲੋ ਮੈਂ ਜਰਾ ਨਾ ਮੈਂ ਲੈ ਦੂੰ ਬਿਸਤੀ ਵਾਲੀ ਭਾਈ ਗੱਲ ਹੀ ਨਹੀਂ ਹੈ ਯਾਰ ਇਹ ਕਿਹੜੀ ਗੱਲ ਹੋ ਗਈ ਪੱਦ ਨਾ 3 ਦਾ ਫੈਰ ਵੱਜ ਗਿਆ ਤੁਹਾਨੂੰ ਰੀਤ ਅਫੇਅਰ ਨਾਲ ਵੀ ਬਹੁਤੀ ਭੈੜੀ ਗੱਲ ਏ ਤੁਸੀਂ ਆਏ ਸਾਚੀ ਤੁਸੀਂ ਹੈ। ਵੀ ਇਹ ਵੀ ਯਾਰ ਇਹ ਸਾਜੀ ਏਡਾ ਪਰਸਨੈਲਿਟੀ ਵਾਲਾ ਬੰਦਾ ਤੇ ਆਪਣਾ ਕੰਮ ਵੇਖੋ ਕਿਵੇਂ ਨਾਲ ਕੇ ਕਰ चलो भाई यहाँ से हो यार मैं करना ਮਨ ਲਗਾ ਚਲਾ ਦਿਓ ਜਰਾ ਨਿਕਲ ਗਈ ਗੈਸ ਦਰਵਾਜ਼ਾ ਬੰਦ ਨਹੀਂ ਕਰ ਸਕਦੇ ਜਿਵੇਂ ਤੇ ਕਿ ਨਾਮ ਹੈ ਬੜੀਆਂ ਰੋਜ਼ ਆਦੀ ਕੁਝ ਹੋ यार भाई फ्रूट भी सिलाई करवाना पैंट पजामा सिलाई करवाना जे के हम मालूम है तेरे बाप को मत सिखा चल। शर्ट ले रहा है ठीक है ਚਲੋ ਠੀਕ ਹੈ ਇਧਰ ਕੋਈ ਨਾਪ ਲਓ ਉਸਤਾਦ ਜੀ ਨਾਪ ਲਓ ਮੈਂ ਕੋਲ ਖਲੋਤਾ ਜਾਣਾ बिल्कुल हाँ ਤੂੰ ਖੁਦਾ ਦਾ ਖੋਫ ਕਰ ਤੂੰ ਕਿਵੇਂ ਦੇ ਕੰਮ ਕਰਦਾ ਪਿਆ ਯਾਰ ਦੱਸ ਅੱਜ ਹੀ ਕੀ ਹੋ ਗਿਆ ਜੀ ਟੈਨਸ਼ਨ ਲੈ ਗਿਆ ਤੁਸੀਂ ਦੋ ਵੀ ਉਹਨਾਂ ਦਾ ਕਿ ਵੇਲਾ ਛੋੜ ਭਰਾ ਅੱਲਾ ਦਾ ਸਾਹ ਭਾਈ ਬਾਤ ਨਹੀਂ ਯਾਰ ਮਿਹਰਬਾਨੀ ਯਾਰ ਅਸੀਂ ਨਹੀਂ ਚੀਨਾ ਭਾਈ ਜਾ ਇੱਕ ਗੱਲ ਸੁਣ ਲਓ ਜਾ ਨਹੀਂ ਭਾਈ ਇਹ ਗੱਲ ਸੁਣ ਲਓ ਅਸੀਂ ਮਾਰੇ ਆ ਤੇਰੇ ਤੋਂ ਜਾ ਗੱਲ ਸੁਣ ਲਓ समझ के बोल रहा हूँ यार बुरा लगता है भाई आप लोग भी जानते हो यार मैं चलो यार बच्चा लगा चलो यार बच्चे जान से खिला उस बार मैं नाप लेना तुझे मेरे साथ ਚਲੋ ਓਕੇ ਫਿਰ ਅੱਲਾ ਹਾਫਿਜ਼